ਇੱਥੇ ਨੂੰ ਵਿੱਚ ਪਤਾ ਨਹੀਂ ਟੂਲ ਲਾ ਛੜਿਆ ਉਹ ਇੱਥੋਂ ਤੱਕ ਸ਼ਾਇਦ ਫੜਦਾ ਹੀ ਨਹੀਂ ਚੱਕੇ 'ਚ ਨਾ ਪਹੁੰਚ ਗਿਆ ਦਿਖਾ ਹੋ ਜਾਂਦਾ बहुत होती है लाई नहीं का मीटर लगता है सरकार के ड्रिल करते हैं पूरा डब्बल जी हो ना तो तेल भी नहीं लगता ਡਾਲ ਚੱਕਾ ਦੇ ਨਾਲ ਇਸ ਤੋਂ ਵੱਡਾ